शनिवार यानी कि बीती कल रात डेराबसी च पैंदे वीरपुर दे विच आपसी विवाद नूं लै के कई हथियारबंद नौजवानां दे वल्लों इक घर ते हमला कर दिता गया। परिवार विच बाकी मैंबर तां किसी तरह अपनी जान बचाउण दे विच सफल रहे, पर घर विच इक मौजूद राहुल नाम दा लड़का हमलावरां तों अपने आप नूं बचा नहीं सकिया ते आरोपियां ने उस दे उपर ताबड़ तोड़ किरपाना अते तलवारां दे नाल हमला कर दिता ते मौके तो फरार हो गए। यह पूरी वारदात सीसीटीवी कैमरे दे विच कैद हो गई है। उते ही जख्मी नौजवान राहुल नूं फौरन डेराबसी दे सिविल हस्पताल लिया गया, जिथे उसकी नाजुक हालत नूं देखते हुए उसनूं चंडीगढ़ दे जीएमसीएच बत्ती दे विच रैफर किया गया। पर जख्मी नौजवान की हालत काफी ज्यादा खराब होने के चलते उस तो बाद उसनू पीजीआई चंडीगढ़ रैफर कर दिया गया, जिते कि नौजवान हुण जिंदगी अते मौती लड़ाई लड़ रहा है। उधर जख्मी नौजवान राहुल की माता ने जानकारी देते हुए दस्या है कि पिंड के ही रहण वाले परिवार दे नाल काफी दिनां उन्हां दा विवाद यानी कि झगड़ा चल रहा है। उधर ही पीड़ित नौजवान की माता का पुलिस के उपर भी इल्जाम है कि उन्हां वल्लों शिकायत देने के बावजूद भी पुलिस वालों कार्रवाई नहीं की गई है। ਇਹਨੂੰ ਇੱਕ ਮਹੀਨਾ ਪਹਿਲੇ ਜਾ ਕੇ ਨਾ ਸਾਡੇ ਚਾਚਾ ਜੀ ਹੈ ਚੰਡੀਗੜ੍ਹ ਪੁਲਿਸ, ਉਹਨਾਂ ਨੇ ਮੇਰੇ ਭਰਾ ਦੇ ਨਾਲ ਜਾ ਕੇ ਇਹ ਮੁੰਡੇ ਦੀ ਮਾਤਾ ਨੂੰ ਘਰ ਕਹਿ ਕੇ ਆਏ ਸੀ ਕਿ ਆਪਣੇ ਬੱਚੇ ਨੂੰ ਸਮਝਾ ਲਓ। ਇਹ ਬੱਚਾ ਨਹੀਂ ਸਮਝਿਆ। ਕਾਹਦੇ ਵਾਸਤੇ? ਮਤਲਬ ਇਹੀ ਗੱਲ ਪਿੱਛੇ ਕਿ ਸਾਡੇ ਨਾਲ ਇੱਦਾਂ ਦੀ ਗੱਲਬਾਤ ਨਾ ਕਰੇ ਪੰਗੇ ਵਾਲੀ। ਇਹ ਪੰਗੇ ਪਹਿਲਾਂ ਵੀ ਲੈਂਦਾ ਸੀ। ਨਹੀਂ, ਕਿਸ ਤਰ੍ਹਾਂ ਦੇ ਪੰਗੇ? ਬਾਰ ਬਾਰ ਘਰ ਦੇ ਮੁਰੇ ਹੋਰਨ ਵਜਾਉਣੇ, ਰੋਕ ਰੋਕ ਕੇ ਬੁਰੇ ਬੁਰੇ ਹਾਲ ਹਰਕਤਾਂ ਕਰਨੀਆਂ ਕੁੜੀਆਂ ਨੂੰ ਛੇੜਨੇ ਵਾਲੀਆਂ, ਜਿੱਦਾਂ ਕੁੜੀਆਂ ਨੂੰ ਛੇੜਨੇ ਵਾਲੀਆਂ ਹਰਕਤਾਂ ਕਰਨੀਆਂ। ਹੁਣ ਇਹਨੂੰ ਰੋਕਿਆ ਅਤੇ ਗਾਲਾਂ ਕੱਢ ਕੇ ਪਿਆ, ਇਹਨੂੰ ਇੱਕ ਦੋ ਥੱਪੜ ਮਾਰਿਆ, ਇਹ ਉੱਪਰੋਂ 15-20 ਮੁੰਡੇ ਲਿਆਇਆ। ਇਹ ਮੁੰਡੇ ਲੈ ਕੇ ਆਇਆ ਆਪਣਾ ਉੱਥੇ ਮੀਟਰ ਮੂਟਰ ਤੋੜ ਗਿਆ ਸਾਡੇ ਬਿਜਲੀ ਵਾਲੇ। ਇਹ ਅੱਜ ਹੋਇਆ? ਇਹ ਹੋਇਆ ਜੀ ਇੱਕ ਹਫ਼ਤਾ ਪਹਿਲਾਂ। ਠੀਕ ਹੈ, ਉਹ ਮੀਟਰ ਮੋਟਰ ਤੋੜ ਗਿਆ। ਇੱਥੇ ਰਿਪੋਰਟ ਕਰਾਈ ਮੇਰੀ ਮਾਤਾ ਨੇ, ਸਾਡੇ ਫਾਦਰ ਨਹੀਂ ਹੈਗੇ ਜੀ। ਇੱਥੇ ਰਿਪੋਰਟ ਕਰਾਈ, ਰਿਪੋਰਟ ਕਰਾਉਣ ਤੋਂ ਬਾਅਦ ਪੁਲਿਸ ਵਾਲਿਆਂ ਨੇ ਇਹੀ ਗੱਲ ਕਹੀ ਕਿ ਅਸੀਂ ਆ ਰਹੇ ਹਾਂ, ਹੁਣੇ ਆ ਗਏ। ਅੱਜ ਤੱਕ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਉੱਥੇ ਪਹੁੰਚੇ, ਨਾ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਭਾਈ ਤੁਸੀਂ। ਅੱਜ ਦੀ ਘਟਨਾ ਦੱਸੋ, ਅੱਜ ਕੀ ਹੋਇਆ? ਅੱਜ ਦੀ ਗੱਲ ਇਹ ਹੋਈ ਹੈ ਜੀ, ਉੱਥੇ 15-20 ਮੁੰਡੇ ਪਹੁੰਚੇ, ਉਹੀ ਮੁੰਡੇ ਦੇ ਨਾਲ ਉੱਥੇ ਸਾਡੇ ਭਰਾ ਨੂੰ ਜਾ ਕੇ ਕਿਰਪਾਨਾਂ ਨਾਲ ਕੱਟ ਵੱਟ ਕਰਤੀ। ਹੁਣ ਇਹ ਨਹੀਂ ਪਤਾ ਵੀ ਉਹ ਬਚੂਗਾ ਨਹੀਂ ਬਚੂਗਾ। ਉੱਥੇ ਇਸ ਪੂਰੀ ਵਾਰਦਾਤ ਤੋਂ ਬਾਅਦ ਪੁਲਿਸ 3 ਘੰਟੇ ਦੇ ਬਾਅਦ ਮੌਕੇ ਤੇ ਪਹੁੰਚੀ ਅਤੇ ਉਹਨਾਂ ਦੇ ਵੱਲੋਂ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਗਿਆ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਬਦਮਾਸ਼ਾਂ ਦੇ ਘਰਾਂ ਤੇ ਰੇਡ ਕੀਤੀ ਗਈ ਹੈ, ਪਰ ਉਹ ਮੌਕੇ ਤੋਂ ਫਰਾਰ ਨੇ। ਇਹ ਸਰ ਮਾਮਲਾ ਇਹਨਾਂ ਦੀ ਪਹਿਲਾਂ ਵੀ ਲੜਾਈ ਹੋਈ ਸੀ ਤੇ ਅੱਜ ਵੀ ਲੜਾਈ ਹੋਈ ਹੈ। ਮੈਂ ਹੁਣ ਮੌਕੇ ਤੇ ਆਇਆ ਹਾਂ, ਮੌਕਾ ਦੇਖ ਕੇ ਸਾਰਾ ਦੇਖਿਆ ਗਿਆ ਤੇ ਉੱਥੇ ਕੋਈ ਬੰਦਾ ਨਹੀਂ ਮੈਨੂੰ ਮਿਲਿਆ ਕੋਈ, ਤੇ ਦੋਸ਼ੀਆਂ ਦੇ ਘਰੇ ਵੀ ਰੇਡ ਮਾਰੀ ਤੇ ਦੋਸ਼ੀ ਸਾਰੇ ਫਰਾਰ ਨੇ। ਜਿਹਦੇ ਵੀ ਦੋਸ਼ੀ ਮਿਲ ਗਏ ਉਦੋਂ ਹੀ ਫੜ ਲੈਂਗੇ, ਅਤੇ ਸਵੇਰੇ ਜਿਹੜਾ ਪੇਸ਼ੈਂਟ ਆ ਉਹਦੀ ਸਟੇਟਮੈਂਟ ਲੈ ਕੇ FIR ਲੌਜ ਕਰ ਦੇਵਾਂਗੇ ਜੀ। ਠੀਕ, ਦੋਸ਼ੀ ਕਿੱਥੇ ਤੱਕ ਭੱਜਾਂਗੇ? ਭੱਜਣੇ ਦਿੰਦੇ, ਉਹਨਾਂ ਨੂੰ ਫੜ ਲੈਣਾ ਸੀ। ਫਿਲਹਾਲ ਇਸ ਪੂਰੀ ਵਾਰਦਾਤ ਦੇ ਵਿੱਚ ਜ਼ਖਮੀ ਨੌਜਵਾਨ ਦਾ ਇਲਾਜ PGI ਦੇ ਵਿੱਚ ਚੱਲ ਰਿਹਾ ਤੇ ਉਧਰ ਦੂਜੇ ਪਾਸੇ ਪੀੜਤ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਵੀ ਪੁਲਿਸ ਤੇ ਇਲਜ਼ਾਮ ਲਗਾਏ ਨੇ ਕਿ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਪੁਲਿਸ ਇਸ ਵਾਰ ਕੋਈ ਕਾਰਵਾਈ ਕਰਦੀ ਹੈ ਜਾਂ ਫਿਰ ਪਿਛਲੀ ਵਾਰ ਦੀ ਤਰ੍ਹਾਂ ਇਸ ਮਾਮਲੇ ਨੂੰ ਅਣਗੌਲਿਆ ਕਰਦੀ ਹੈ। ਜਗਬਾਣੀ TV ਦੇ ਲਈ ਚੰਡੀਗੜ੍ਹ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।